न्यू जर्सी दे विच केड़ी खबर सामने आई है। एक रेजोल्यूशन नंबर हैगा जी 118, वो सैनेट कॉनकरंट यानी कि स्टेट सैनेट वालों बकायदा रेजोल्यूशन नंबर 118 मता पास किया गया। स्टेट ऑफ न्यू जर्सी 2019 लैजिस्लेचर दे विच इस मते दे विच की खास है, पहले मैं तुहानू एक सिनॉप्सिस यानी कि उहदी एक लाइन पढ़ के सुना देवां, सब कुछ उस तो बाद असी स्पष्ट करांगे कि यह मता पास होने दे नाल किन्नी कु वड्डी कम्यूनिटी की साडे सिख कम्यूनिटी की जित होंदी है। सिनॉप्सिस सानू दसदा है, रिकोगनाइजेस कल्चरल रिलीजियस एंड इंटरफेथ इंपॉर्टेंस ऑफ श्री गुरु ग्रंथ साहिब जी एज लिविंग गुरु ऑफ सिक्स इन प्रमोटिंग पीस एंड डिकलेयरिंग सिक्स एज डिस्टिंक्ट एथनिक एंड रिलीजियस मिनोरिटी। इस दे उत्ते चढ़ना पावांगे, सीधा चलते हैं बूटा सिंह खड़ोद होरां कोल न्यू जर्सी और उन्हां तों जाणन की कोशिश करते हैं बकायदा इन्हां दी टीम वल्लों जिहड़ा हैगा यह प्राउड मूवमेंट स्टेट ऑफ न्यू जर्सी तो सामने आई है। इस उत्ते चढ़ना पाने हैं बूटा सिंह खड़ोद जी, वाहेगुरू जी का खालसा वाहेगुरू जी की फतेह। फतेह जी, किन्नी कु माण वाली गल है और यह जिहड़ा रेजोल्यूशन नंबर 118 है किन्नी कु वड्डी मिसाल पेश करदा ऑल ओवर वर्ल्ड दे विच सिख जगत दे लई सिख कौम दे लई। मैं समझदा जी ये सिखां लई बहुत वड्डी माण वाली गल है। मेरा ख्याल है हजे रेजोल्यूशन कदे आया भी नहीं, ते न्यू जर्सी स्टेट एक अहम स्टेट है अमरीका की जिथे सिखां दा बहुत वड्डा बोलबाला आ। इस तों पहलां भी न्यू जर्सी के सिखां ने कई रेजोल्यूशन जिहड़े आ असैंबली दे विच पास करवाए ने। सो मैं समझदा कि इस रेजोल्यूशन के पिछे भी न्यू जर्सी के सारे सिखा गुरद्वारा प्रबंधक कमेटियां जिन्हां ने स्टेट बहुत कुछ किया, मैं समझदा कि यह भी एक स्टेट ने सानू गिफ्ट दिता। बेसिकली ये रेजोल्यूशन लियाउण दा साडा इको मकसद सी कि जिवें पंजाब दे विच गुरु ग्रंथ साहिब जी दीआं बेअदबियां होईआं, मुड़ के देखो मोर्चे लगे, सारा कुछ की खराबी हुई। सो ये जिहड़ा रेजोल्यूशन है ये ड्राफ्टिंग करके असी कापी जिहड़ी आ स्टेट सैनेट दे जिहड़े साडे सैनेट दे प्रेजिडेंट ने स्टीफन स्वीनी उहनां दे दफ्तर ते ये हुण उहनां ने स्पोंसर कीता, स्पोंसर कीता पैट्रिक डीगनैन ने जी। ये दो सैनेटरां ने स्पोंसर कीता जिहड़ा कि ये जनानी मसली न्यू जर्सी दे सैनेट दे विच कल ये पास होया। सो इसकी शुरुआत पिछले 8-9 महीने तो चल रही थी। सो पहला यह दसंबर के इंट्रोड्यूस होया, उस तो बाद ड्राफ्ट कर दिता गया, फिर यह फरवरी के इंट्रोड्यूस किया गया, उस तो बाद ड्राफ्ट कर दिता गया। सो फिर साड़ी जिहड़ी मीटिंग है वो देखो गल इस तरह आ बई संगत गुरद्वारियां दा सारी वड्डी देण हुंदी आ जिस स्टेट दे विच तुसीं काम करदे आ, पर फिर भी तुहानूं किसे ना किसे प्लेटफॉर्म दे उत्तों ही ਇਹ ਗੱਲਾਂ ਗਾਂਹ ਤੋਰਨੀਆਂ ਪੈਂਦੀਆਂ ਜਥੇਬੰਦੀਆਂ ਦੇ ਪਲੇਟਫਾਰਮ ਤੋਂ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਲੇਟਫਾਰਮ ਤੋਂ ਇਹਨੂੰ ਲੈ ਕੇ ਗਏ ਸੀ ਸਰ ਜੀ। ਫਿਰ ਉਹ ਤੋਂ ਬਾਅਦ ਜਦੋਂ ਇਹ ਦੋ ਵਾਰੀ ਡਰਾਪ ਹੋ ਗਿਆ ਤੇ ਫਿਰ ਸਾਨੂੰ ਸਟੇਟ ਸੈਨੇਟ ਮੈਜੋਰਿਟੀ ਆਫਿਸ ਨੇ ਟ੍ਰੈਂਟਨ ਬੁਲਾਇਆ ਤੇ ਅਸੀਂ ਜਦੋਂ ਉੱਥੇ ਉਹਨਾਂ ਨਾਲ 15 ਮਾਰਚ ਨੂੰ ਮੀਟਿੰਗ ਕੀਤੀ, ਉਹ ਤੋਂ ਥੋੜਾ ਡਿਲੇ ਹੋ ਗਿਆ। ਉਹਨਾਂ ਨੇ ਸਾਨੂੰ ਕਿਹਾ ਵੀ ਜਿਹੜਾ ਤੁਸੀਂ ਇਹਦੇ ਵਿੱਚ 25B ਦੀ ਗੱਲ ਕੀਤੀ ਆ ਉਹਦੇ ਉੱਤੇ ਇੰਡੀਅਨ ਕੌਂਸੂਲੇਟ ਨੇ ਇੱਕ ਆਪਣਾ ਓਬਜੈਕਸ਼ਨ ਕਰ ਦਿੱਤਾ। सिख कम्यूनिटी यानी कि जो सिख रिलीजन हैगा इट इज अ पार्ट ऑफ हिंदुइज्म और उसके थले बुद्धिज्म जैनिज्म और सिखिज्म आते ने, यानी कि इन्हां दे जिहड़ी एक्नोलेजमेंट है या फिर सिग्निफिकेंस है या फिर रिकोगनेशन है सिखा दी इट कम्स अंडर हिंदुइज्म पार्ट ने। उस अमेंडमेंट की गल काफ़ी लंबे समय तो कई सारी जथेबंदियों वालों की जा रही हैं और जब गल होंदी है इस अमेंडमेंट की तो अज अगर USA और न्यू जर्सी स्टेट अगर इस गल नूं मनदी है कि दे आर एथनिक एंड मिनोरिटीज सो इस गल नूं कॉन्स्टिट्यूशन ऑफ इंडिया दे विच अमेंडमेंट दे विच क्यों नहीं ले जाया जाता एक वड्डा सवाल बनता है। और जिवें तुसीं कहा कि इंडियन कौंसुलेट ने दे उत्ते अपनी जिहड़ी है वो उन्होंने अपना ऑब्जेक्शन कीता स्टेट नूं दसण दी कोशिश की गई सी वी आफ्टर 1947 सानू इस कॉलम दे विच पाया गया जी। गुरु साहिबाना ने सानू
ਧਰਮ ਇੱਕ ਵਰਲਡ ਦਾ ਫਿਫਥ ਸਾਵਰਨ ਧਰਮ ਹੈ ਜੀ ਜਿਹੜਾ ਕਿ ਅਸੀਂ ਉਸ ਕੋਲਮ ਦੇ ਥੱਲੇ 25B ਦੇ ਥੱਲੇ ਨਹੀਂ ਆਉਂਦੇ। ਜੀ ਸੋ ਸਾਨੂੰ ਜਿਹੜਾ ਹੈ ਇੱਕ ਸੈਪਰੇਟ ਧਰਮ ਜਿਹੜਾ ਨਾਲ, ਜੇ ਤੁਸੀਂ ਇਹਨੂੰ ਦੇਖੋ ਵੀ, ਚਲੋ ਉਹ ਤੋਂ ਬਾਅਦ ਮੈਂ ਗੱਲ ਅੱਗੇ ਤੋਰਦਾ। ਜਿਹੜੀ 15 ਮਾਰਚ ਨੂੰ ਸਾਡੀ ਸਟੇਟ ਸੈਨੇਟ ਮੈਜੋਰਟੀ ਆਫਿਸ ਨਾਲ ਮੀਟਿੰਗ ਹੋਈ, ਉਹਨਾਂ ਨੇ ਕਿਹਾ ਜੀ ਇਸ ਗੱਲ ਦਾ ਇੱਕ ਕੰਸਟੀਟਿਊਸ਼ਨਲ ਆਬਜੈਕਸ਼ਨ ਹੈ, ਜੀ ਇਸੇ ਕਰਕੇ ਜਿਹੜਾ ਇਹ ਰੈਜੂਲੇਸ਼ਨ ਬਾਰ ਬਾਰ ਡਰਾਫਟ ਹੁੰਦਾ। ਤੇ ਉਹ ਸਾਨੂੰ 25th ਜਿਹੜਾ ਵੀ ਆ ਉਹ ਸਾਨੂੰ ਬੈਕਅਪ ਕਰਨਾ, ਜੀ ਬੂਟਾ ਸਿੰਘ ਉਹ ਜੀ, ਫਿਰ ਤੋਂ ਬਾਅਦ ਤੁਸੀਂ ਰੈਜੂਲੇਸ਼ਨ ਦੀ। ਹਾਂਜੀ ਜੀ ਬੂਟਾ ਸਿੰਘ ਕਰੋ ਜੀ, ਗੱਲ ਉਸ ਤੋਂ ਤੁਸੀਂ। ਪਹਿਲਾਂ ਅੱਗੇ ਤੁਰੀ ਅਸੀਂ, ਤੁਸੀਂ ਕਿਵੇਂ ਫਿਰ ਇਹਨਾਂ ਨੂੰ ਸਮਝਾਇਆ ਸੈਨੇਟਰਸ ਨੂੰ ਜਾਂ ਫਿਰ ਸਟੇਟ ਨੂੰ ਸਾਰੇ ਰਿਪ੍ਰੈਜ਼ੈਂਟੇਟਿਵਸ ਨੂੰ ਉਹਦੇ ਉੱਤੇ ਚੜ੍ਹਨਾ ਪਾਓ ਥੋੜਾ ਜਿਹਾ? ਹਾਂ, 25th B ਜਦੋਂ ਅਸੀਂ ਉਹ ਡਿਲੀਟ ਕਰਕੇ ਦੁਬਾਰਾ ਡਰਾਫਟਿੰਗ ਕਾਪੀ ਦਿੱਤੀ ਹਾਂਜੀ ਤਾਂ ਉਹਦੇ ਉੱਤੇ ਉਹਨਾਂ ਨੇ ਵਰਕਆਊਟ ਕੀਤਾ ਸਾਰਾ। ਤੇ ਪਰ ਉਹਨਾਂ ਨੇ ਜਿਹੜੀ ਗੱਲ ਇਹਦੇ ਵਿੱਚ ਕਰ ਦਿੱਤੀ ਆ ਉਹ ਬਹੁਤ ਵੱਡੀ ਗੱਲ ਕਰ ਦਿੱਤੀ। ਉਹਨਾਂ ਨੇ ਕਿਹਾ ਵੀ ਜਿਹੜਾ ਸਿੱਖ ਧਰਮ ਇੱਕ ਅਲੱਗ ਦਾ ਵੱਖਰਾ ਧਰਮ, ਦੂਸਰੇ ਧਰਮ ਦੇ ਵਿੱਚੋਂ ਕਿਤੇ ਨਹੀਂ ਆਇਆ ਉਹ, ਰਾਈਟ ਤੇ ਇੱਕ ਮਿਨੋਰਟੀ ਧਰਮ ਹੈ ਤੇ ਸਿੱਖ ਲਿਵਿੰਗ ਗੁਰੂ ਗ੍ਰੰਥ ਸਾਹਿਬ ਜੀ ਇੱਕ ਲਿਵਿੰਗ ਗੁਰੂ ਆ। ਉਹ ਰਾਈਟ ਉਹਨਾਂ ਨੇ ਮੇਰਾ ਖਿਆਲ ਆ ਵੀ ਸੈਨੇਟ ਨੇ ਇਹਦੇ ਵਿੱਚ ਉਸ ਚੀਜ਼ ਨੂੰ ਪਾਸੇ ਰੱਖ ਕੇ ਬਹੁਤ ਵੱਡੀ ਜਿਹੜੀ ਆ ਕਲੀਅਰਸ ਕਰ ਦਿੱਤੀ ਆ। ਰਾਈਟ ਸੋ ਫਿਰ ਇਹ ਰੈਜੂਲੇਸ਼ਨ ਜਿਹੜਾ ਆ ਇਹ 22 ਜੂਨ ਨੂੰ ਦੁਬਾਰਾ ਇੰਟਰੋਡਿਊਸ ਫਿਰ ਹੋਇਆ, ਕਿਉਂਕਿ ਉਹਨਾਂ ਨੇ ਡਰਾਫਟਿੰਗ ਕਾਪੀ ਸਾਨੂੰ ਭੇਜ ਕੇ ਸਾਰੀ, ਜਦੋਂ ਸਹਿਮਤੀ ਦੋਨਾਂ ਧਿਰਾਂ ਦੀ, ਅਸੀਂ ਆਥਰ ਸੀਗੇ ਉਹਦੇ, ਹਨਾ, ਜਦੋਂ ਸਾਰੀ ਉਹਦੀ ਸਹਿਮਤੀ ਬਣੀ ਉਹ ਤੋਂ ਬਾਅਦ 22 ਜੂਨ ਨੂੰ ਦੁਬਾਰਾ ਇੰਟਰੋਡਿਊਸ ਹੋਇਆ। ਤੇ ਕੱਲ ਜਿਹੜਾ ਇਹ ਜਨਾਨੀ ਮਸਲੀ ਇਹ ਜਿਹੜਾ ਪਾਸ ਹੋ ਗਿਆ 37.0, ਸਾਡੇ ਮੇਰੇ ਖਿਆਲ 41 ਸੈਨੇਟਰ ਨੇ ਇੱਥੇ, ਤੇ ਜਿਹਨਾਂ ਵਿੱਚੋਂ 4 ਮੇਰੇ ਖਿਆਲ ਸ਼ਾਇਦ 11,000 ਨੇ, ਨਾ ਉਹਨਾਂ ਨੇ ਹੱਕ 'ਚ ਨਾ ਵਿਰੋਧ 'ਚ ਵੋਟ ਪਾਈ। ਤੇ 37.0 ਤੁਸੀਂ ਕਹੋ ਵੀ ਮੈਜੋਰਟੀ ਦੇ ਨਾਲ ਹੀ ਇਹ ਜਿਹੜਾ ਰੈਜੂਲੇਸ਼ਨ ਕੱਲ ਪਾਸ ਹੋਇਆ। ਇਹਦੇ ਸਾਨੂੰ ਇੰਨੇ ਫਾਇਦੇ ਹੋਣਗੇ ਜਿਹੜਾ ਕਿ ਇੱਕ ਇਹ ਕਾਨੂੰਨੀ ਡਾਕੂਮੈਂਟ ਬਣ ਗਿਆ, ਆਉਣ ਵਾਲੀ ਸੈਂਸਸ ਦੇ ਵਿੱਚ ਅਸੀਂ ਦੱਸਣ ਜੋਗੇ ਰਹਾਂਗੇ ਵੀ ਅਸੀਂ ਇੱਕ ਵੱਖਰਾ ਧਰਮ ਹੈ ਅਸੀਂ ਆ। ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਅਸੀਂ ਇਹ ਗੱਲ ਪਾਈ ਸੀ ਵੀ ਅਗਰ ਗੁਰੂ ਗ੍ਰੰਥ ਸਾਹਿਬ ਦੀ ਖੁਦਾ ਨਾ ਖਾਸਤਾ ਕਿਤੇ ਪੰਜਾਬ ਵਰਗੇ ਹਾਲਾਤ ਕੋਈ ਬਣਾ ਕੇ ਕੋਈ ਸ਼ਰਾਰਤ ਸਾਡੇ ਗੁਰਦੁਆਰਿਆਂ 'ਚ ਕਰ ਦਿੰਦਾ, ਅਗਰ ਉਹ ਬੰਦਾ ਪਕੜਿਆ ਜਾਂਦਾ ਤੇ ਉਹਦੇ ਉੱਤੇ ਵੀ ਜੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਤਾਂ ਹਿਊਮਨ ਵਾਇਲੇਸ਼ਨਸ ਦੀਆਂ ਧਰਾਵਾਂ ਲੱਗਣੀਆਂ ਚਾਹੀਦੀਆਂ ਰਾਈਟ ਉਹਦੇ ਆ ਤੇ ਉਹਦੇ ਉੱਤੇ ਜਾ ਕੇ ਵੀ। ਪਰ ਉਹ ਗੱਲ ਸਾਡੀ ਹਿਊਮਨ ਵਾਇਲੇਸ਼ਨ ਦੀ ਨਹੀਂ ਲਿਖੀ ਪਰ ਉਹਨਾਂ ਨੇ ਲਿਵਿੰਗ ਗੁਰੂ ਦੀ ਜਿਹੜੀ ਉਹ ਕਰ ਦਿੱਤੀ ਆ ਤੇ ਉਹ ਮੇਰਾ ਖਿਆਲ ਆ ਉਹਨੂੰ ਜਸਟੀਫਾਈ। ਹਾਂਜੀ ਬੂਟਾ ਸਿੰਘ ਜੀ, ਇੱਥੇ ਸਵਾਲ ਵੱਡਾ ਬਣਦਾ ਕਿ ਠੀਕ ਹੈ, ਅਗਰ ਕੱਲ੍ਹ ਨੂੰ ਕੋਈ ਬੇਦਬੀਆਂ ਦਾ ਮਾਮਲਾ ਅਮਰੀਕਾ ਦੇ ਵਿੱਚ ਆਉਂਦਾ, ਸੋ ਦਿਸ ਇਜ਼ ਅ ਵਿਟਨੈਸ, ਦਿਸ ਇਜ਼ ਦੀ ਡਾਕੂਮੈਂਟ ਜਿੱਥੇ ਆਪਾਂ ਸ਼ੋਅ ਯੈਸ ਕਰ ਸਕਦੇ ਹਾਂ ਕਿ ਇਹਦੇ 'ਤੇ ਆ ਵਾਇਲੇਸ਼ਨਸ ਲੱਗਣੀਆਂ ਚਾਹੀਦੀਆਂ। ਅਮਰੀਕਾ ਦੇ ਵਿੱਚ ਤਾਂ ਆਪਾਂ ਬਿਲਕੁਲ ਮੰਨ ਗਏ ਕਿ ਸੇਫ ਹੋ ਗਏ, ਕਿ ਸਾਡਾ ਲਿਵਿੰਗ ਗੁਰੂ ਜਿਹੜਾ ਹੈਗਾ ਬਕਾਇਦਾ ਸਟੇਟ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਿਆ ਗਿਆ। ਹੁਣ ਅਗਰ ਅਸੀਂ ਭਾਰਤ ਦੀ ਗੱਲ ਕਰ ਲਈਏ, ਜਿੱਥੇ ਅਸੀਂ ਆਰਟੀਕਲ 25B ਦੀ ਗੱਲ ਕਰਦੇ ਹਾਂ, ਕਾਫੀ ਲੰਬੇ ਸਮੇਂ ਤੋਂ ਆਰਟੀਕਲ 25B ਦੇ ਵਿੱਚ ਵੀ ਸੰਸ਼ੋਧਨ ਕਰਾਉਣ ਦੇ ਲਈ ਲਗਾਤਾਰ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸਨ। ਐਜ਼ ਐਨ ਵਿਟਨੈਸ ਡਾਕੂਮੈਂਟ ਇਨ ਅਮਰੀਕਾ, ਅਗਰ ਇਸ ਰੈਜ਼ੋਲਿਊਸ਼ਨ ਨੂੰ ਮੰਨਿਆ ਜਾਂਦਾ 118 ਨੂੰ, ਤਾਂ ਇਹ ਰੈਜ਼ੋਲਿਊਸ਼ਨ ਇੰਡੀਆ ਦੇ ਵਿੱਚ ਅਗਰ ਬਕਾਇਦਾ ਇਸ ਦੇ ਉੱਤੇ ਅਮੈਂਡਮੈਂਟ ਦੀ ਗੱਲ ਚਰਚਾ ਚੱਲਦੀ ਹੈ, ਤਾਂ ਕਿੰਨਾ ਕੁ ਖਾਸ ਡਾਕੂਮੈਂਟ ਹੋਏਗਾ ਉੱਥੇ ਸ਼ੋਅ ਕਰਨ ਦੇ ਲਈ ਕਿ ਦੇਖੋ ਸਟੇਟ ਆਫ ਨਿਊ ਜਰਸੀ ਅਮਰੀਕਾ ਇਸ ਗੱਲ ਨੂੰ ਮੰਨਦਾ ਹੈ ਕਿ ਵੀ ਹੈਵ ਅ ਡਿਫਰੈਂਟ ਆਇਡੈਂਟੀਟੀ, ਵੀ ਹੈਵ ਅ ਲਿਵਿੰਗ ਗੁਰੂ ਇਜ਼ ਗੁਰੂ ਗ੍ਰੰਥ ਸਾਹਿਬ ਜੀ ਐਂਡ ਵੀ ਆਰ ਮਿਨੋਰਿਟੀਜ਼, ਸੋ ਇਹ ਐਜ਼ ਐਨ ਵਿਟਨੈਸ ਡਾਕੂਮੈਂਟ ਕਿੰਨਾ ਕੁ ਇੰਪੋਰਟੈਂਸ ਆਪਣੀ ਰੱਖਦਾ ਵੈਨ ਇਟ ਕਮਸ ਟੂ ਇੰਡੀਆ ਆਰਟੀਕਲ 25B ਅਮੈਂਡਮੈਂਟਸ ਇਨ ਕਨਸਟੀਟਿਊਸ਼ਨ ਆਫ ਇੰਡੀਆ? ਦੇਖੋ ਇਹ ਇਸ ਡਾਕੂਮੈਂਟ ਨੇ ਤਾਂ ਕਲੀਅਰ ਕਰਤਾ ਸਿੱਖ ਇੱਕ ਧਰਮ ਵੱਖਰਾ ਧਰਮ ਆ, ਕਿਤੇ ਇਧਰੋਂ ਉਧਰੋਂ ਨਹੀਂ ਆਇਆ, ਉਹਦੀ ਆਪਣੀ ਓਨ ਆਇਡੈਂਟੀਟੀ ਆ। ਜੀ ਪਰ ਸਮੱਸਿਆ ਆ ਕਿ ਇਹ ਗਵਰਨਮੈਂਟ ਆਫ ਇੰਡੀਆ ਇਹਨੂੰ ਕਿੰਨਾ ਕੁ ਮੰਨਦੀ ਆ। ਮੈਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਅਸੀਂ 25B ਦੀ ਗੱਲ ਕੀਤੀ ਸੀ ਇਹਦੇ ਵਿੱਚ, ਜੀ ਜਿਹੜਾ ਕਿ ਇੰਡੀਅਨ ਕੌਂਸਲੇਟ ਵੱਲੋਂ ਦਿੱਤਾ ਗਿਆ। ਸੋ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਆ ਇਸੇ ਕਰਕੇ ਜਿਹੜੇ ਸਾਡੇ ਉਸ ਵੇਲੇ ਕਾਨੂੰਨ ਘਾੜਿਆਂ ਦੇ ਵਿੱਚ ਦੋ ਨੁਮਾਇੰਦੇ ਸਰਦਾਰ ਭੁਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ ਸੀਗੇ, ਇਹੀ ਕਾਰਨ ਸੀ ਜਦੋਂ ਉਹਨਾਂ ਨੇ ਡਾਕੂਮੈਂਟ ਵੇਖਿਆ ਵੀ ਯੂ ਆਰ ਪਾਰਟ ਆਫ ਹਿੰਦੂ, ਤੇ ਉਸ ਵੇਲੇ ਉਹ ਬੈਕਅਪ ਕਰ ਗਿਆ ਸੀ। ਤਾਂ ਹੀ ਤਾਂ ਇੰਡੀਅਨ ਕਨਸਟੀਟਿਊਸ਼ਨ ਤੇ ਸਿੱਖ ਨੁਮਾਇੰਦਿਆਂ ਨੇ ਸਾਈਨ ਨਹੀਂ ਸੀ ਕੀਤੇ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਵੱਖਰੀ ਕੌਮ ਬਣਾਇਆ, ਸਾਡੇ ਕੋਲ ਸਾਵਰਨ ਰਾਜ ਭਾਗ ਰਿਹਾ, ਸਾਵਰਨ ਕੌਮ ਹੈ, ਤੇ ਇਹਨਾਂ ਨੇ 1950 ਦੇ ਵਿੱਚ ਲਿਆ ਕੇ ਸਾਡਾ ਸਾਨੂੰ ਉੱਥੇ ਤੱਕ ਦਿੱਤਾ। ਮੇਰਾ ਡਾਕੂਮੈਂਟ ਵੀ ਇਹਨਾਂ ਨੂੰ ਇਸ ਗੱਲ ਦੀ ਅਕਲ ਦਊਗਾ ਕਿ ਜਿਹੜੇ ਸਾਡੇ ਅਡਾਪਟਡ ਦੇਸ਼ ਨੇ ਉਹ ਤਾਂ ਸਾਨੂੰ ਇੱਕ ਵੱਖਰੀ ਕੌਮ ਵੱਖਰਾ ਧਰਮ ਵਜੋਂ ਮਾਨਤਾ ਦਿੰਦੇ ਨੇ, ਤੇ ਜਿਸ ਕੌਮ ਦੇ ਲਈ ਸਿੱਖਾਂ ਨੇ ਸਾਰਾ ਕੁਝ ਕੀਤਾ ਤੇ ਉੱਥੇ ਲਿਆ ਕੇ ਅਸੀਂ ਉਹ ਜਿਹੜੇ ਆ ਉਹ ਇੱਕ ਲਾਰਜੈਸਟ ਹਿੰਦੂ ਧਰਮ ਦੇ ਥੱਲੇ ਉਹਨਾਂ ਨੂੰ ਲਿਆ ਕੇ ਬਣਿਆ ਹੋਇਆ ਹੈ। ਠੀਕ ਹੈ, ਬਟ ਜਦ ਗੱਲ ਲੀਗਲ ਤੌਰ ਤੇ ਹੁੰਦੀ ਹੈ ਔਰ ਕਾਨੂੰਨੀ ਤੌਰ ਤੇ ਹੁੰਦੀ ਹੈ, ਤਾਂ ਉਹਦੇ ਉੱਤੇ ਜਿਹੜੇ ਡਾਕੂਮੈਂਟਸ ਨੇ ਜਾਂ ਫਿਰ ਵਿਟਨੈਸਿਸ ਨੇ ਜਾਂ ਫਿਰ ਜਿਹੜੇ ਐਵੀਡੈਂਸ ਨੇ,
वी कैन से दिस डॉक्यूमेंट इज़ अ काइंड ऑफ एविडेंस डॉक्यूमेंट जिहड़ा वाकई इस गल नूं दिखाउंदा। मैं अपनी टीम नूं भी दरख्वास्त करांगा कि वह डॉक्यूमेंट जिहड़ा हैगा टीवी स्क्रीन दे उत्ते लियाया जाए और उस डॉक्यूमेंट नूं असीं दिखाईए अपने दर्शकां नूं और इस रेजोल्यूशन नूं आपां बकायदा दिखाईए कि कितना कु वड्डा यह डॉक्यूमेंट हुण साडी कम्यूनिटी लई बण गया। कई सारे मते होर भी पास होए ने पर इस मते दे विच खास गल जिवें बूटा सिंह खड़ौत होरां ने दसी कि एक वखरा धर्म दे नाल नाल गुरु ग्रंथ साहिब जी नूं भी एज एन लिविंग गुरु ऑन टॉप ऑफ दैट एथनिक मिनोरिटीज़ वंजो सानू जिहड़ी हैगी है वह पहचान इस रेजोल्यूशन नंबर 118 दे विच बकायदा तौर पर दिती गई है। बूटा सिंह खड़ौत जी फिलहाल एक ब्रेक लिए इत्थे असीं रुक रहे हैं और जब ब्रेक तो बाद वापस आवांगे उस डॉक्यूमेंट नूं भी बकायदा असीं जनतक करांगे और इस डॉक्यूमेंट की इंपॉर्टेंस इस एविडेंस की जिहड़ी इंपॉर्टेंस है वह भी असीं अपने दर्शकों नूं जरूर दसांगे और की क्यों ये आने वाले समय के आपां होर की कुछ एम्फसाइज कर सकते हैं इसकी सिग्निफिकेंस की है विल टॉक अबाउट दैट। मिलते हैं एक निक्के जे वक्फे तो बाद। वक्त बाद स्वागत है। गल इत्थे रेजोल्यूशन नंबर 118 की हो रही है इस मते दे विच की कुछ खास हैगा उहदे उत्ते असीं जानकारी लै रहे हैं। तुहानूं दस दईए कि स्टेट ऑफ न्यूजर्सी तो बकायदा सैनेटर्स वालों स्टेट ऑफ सैनेट्स वालों बकायदा यह मता जिहड़ा हैगा पास किया गया जिहदे विच सिग्निफिकेंस ऑफ गुरु ग्रंथ साहिब जी एज एन लिविंग गुरु अते सिख कम्यूनिटी एज एन एथनिक एंड मिनोरिटीज़ दे विच जिहड़ी हैगी है एक पहचान बनाउंदी है। ब्रेक जाने तो पहला गल हो रही सी कि इहदी इंपोर्टेंस किन्नी कु होएगी और एज एन लीगल एविडेंस डॉक्यूमेंट यह कित्थे वरत्या जा सकता है और इनू वरत के की कुछ होर जिहड़ी साडी कम्यूनिटी दे विच साडी कौम दे विच जिहड़े वख वख मुद्दे हैं उन्हां दे उत्ते गल की जा सकती है लीगली कानूनी तौर दे उत्ते। सीधा चलते हैं बूटा सिंह जी खड़ौत जी के कोल और उन्हां तो जानने की कोशिश करते हैं कि इस दी इंपोर्टेंस की है और नाल ही मैं अपनी टैक्नीकल टीम भी दरख्वास्त करांगा कि दे कैन शो दिस डॉक्यूमेंट और दिस रेजोल्यूशन ताकि साडी व्यूअर्स भी पता चल सके इहदी इंपोर्टेंस। बूटा सिंह जी जानना चाहवांगा कि जब तुसी इहदे विच कई सारी गल्लां नूं रखिया अहम जिहड़ा तुसी रखिया आर्टिकल 25B जिहदे विच इंडियन कौंसुलेट नूं भी जिहड़ा हैगा ऑब्जेक्शन होया सो किस गल दा ऑब्जेक्शन सीगा और जब तुहाडी गल हो रही सीगी रिप्रेजेंटेटिव्स तों तो उन्होंने की कुछ ऑब्जेक्शन जिहड़ा हैगा इहदे विच जताया सीगा। उन्होंने अलवाली साहब ने कहा सीगा कि इहदे विच इंडियन कॉन्स्टिट्यूशन नूं मेंशन कीता गया सो इह ऑब्जेक्शन उन्होंने ਫਿਫਥ ਦਾ ਓਕੇ ਤੇ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਆ ਉਹਦੀ ਲਾਈਨ ਜਾਂ ਉਹਨੂੰ ਮੈਂਸ਼ਨ ਨਾ ਇਹਦੇ ਚ ਕੀਤਾ ਜਾਵੇ ਓਕੇ ਸੋ ਇਸ ਕਰਕੇ ਉਹ ਫਿਰ ਸਾਨੂੰ ਜਿਹੜਾ ਡ੍ਰੌਪ ਕਰਨਾ ਪਿਆ ਇਸੇ ਕਰਕੇ ਸਾਡਾ ਰੈਜੂਲੇਸ਼ਨ ਦੋ ਵਾਰੀ ਜਿਹੜਾ ਲੰਘ ਨਹੀਂ ਸਕਿਆ ਸੋ ਮੈਂ ਤੁਹਾਨੂੰ ਇਹਦਾ ਫਾਇਦਾ ਮੈਂ ਫਾਇਦਾ ਇਹ ਦੱਸਦਾ ਕਿ ਤੁਹਾਨੂੰ ਪਤਾ ਪਿਛਲੇ ਸਾਲ ਕੁ ਹੋ ਗਿਆ ਇਹਨਾਂ ਨੇ ਪਿਛਲੇ ਸਾਲ ਨਵੰਬਰ 'ਚ ਇਹਨਾਂ ਨੇ ਜਜਮੈਂਟ ਦਿੱਤੀ ਸੀ ਬਾਬਰੀ ਮਸਜਿਦ ਦੀ ਤਾਂ ਉਹਦੇ 'ਚ ਸਿੱਖ ਧਰਮ ਨੂੰ ਕਲਟ ਸ਼ਬਦ ਲਿਖਿਆ ਸੀਗਾ ਇਹਨਾਂ ਨੇ ਤੁਹਾਨੂੰ ਯਾਦ ਹੀ ਹੋਣਾ ਸਰ ਜੀ ਬਿਲਕੁਲ ਇਹ ਡਾਕੂਮੈਂਟ ਜਿਹੜਾ ਉਸ ਚੀਜ਼ ਨੂੰ ਵੀ ਕੱਟਦਾ ਸਿੱਖ ਕਲਟ ਇੱਕ ਕਲਟ ਨਹੀਂ ਹੈਗੇ ਸਿੱਖ ਇੱਕ ਡਿਫਰੈਂਟ ਧਰਮ ਹੈ ਵੱਖਰਾ ਧਰਮ ਹੈ ਤੇ ਵੱਖਰੀ ਕੌਮ ਹੈ ਇਹ ਡਾਕੂਮੈਂਟ ਉਹਦੀ ਵੀ ਸਪੋਰਟ ਕਰਦਾ ਇਹ ਕਲਟ ਦਾ ਹਿੱਸਾ ਨਹੀਂ ਹੈਗਾ ਫਿਰ ਇਹ ਡਾਕੂਮੈਂਟ ਜਿਹੜਾ ਆ ਜਦੋਂ ਸਾਡੀ ਸੈਂਸਸ ਅਮਰੀਕਾ 'ਚ ਹੋਊਗੀ ਉਹਦੇ ਲਈ ਬਹੁਤ ਲਾਹੇਵੰਦ ਹੋਊਗਾ ਇਹ ਇਕੱਲਾ ਨਿਊਜਰਸੀ ਵਿੱਚ ਨਹੀਂ ਰਹੂਗਾ ਇਹ ਜਿੱਥੇ ਸਿੱਖਾਂ ਦੀ ਬਹੁਤ ਗਿਣਤੀ ਹੋਰ ਵੀ ਸਟੇਟਾਂ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਸਿੱਖ ਮੇਰਾ ਖਿਆਲ ਆ ਇਹਨੂੰ ਅਸੀਂ ਲੈ ਕੇ ਜਾਵਾਂਗੇ ਫਿਰ ਇਹਨੂੰ ਅਸੀਂ ਫੈਡਰਲ ਦੇ ਵਿੱਚ ਵੀ ਲੈ ਕੇ ਜਾਵਾਂਗੇ ਸਾਰੇ ਸਹਿਯੋਗ ਕਰਾਂਗੇ ਇਹਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਕੌਮ ਦਾ ਮਸਲਾ ਇਹ ਤੇ ਤਾਂ ਸਾਡੀ ਸਾਰਿਆਂ ਸਿੱਖਾਂ ਦੀ ਆਸਥਾ ਇੱਕ ਹੀ ਆ ਚਾਹੇ ਸਾਡੀਆਂ ਜਥੇਬੰਦੀਆਂ ਆ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਸੀਂ ਸਾਰੇ ਇੱਕ ਆ ਇਹਦੇ ਉੱਤੇ ਸੋ ਇਹ ਸਾਨੂੰ ਸੈਂਸਸ ਦੇ ਵਿੱਚ ਵੀ ਜਿਹੜਾ ਸਾਨੂੰ ਵੱਖਰਾ ਜਿੱਥਾਂ ਦੂਸਰੀਆਂ ਕੌਮਾਂ ਨੂੰ ਵੱਖਰੇ ਕੌਲਮ ਮਿਲੇ ਹੋਏ ਨੇ ਤੇ ਮੇਰਾ ਖਿਆਲ ਆ ਵੀ ਸਾਨੂੰ ਨੈਕਸਟ ਟਾਈਮ ਅਦਰ ਨਹੀਂ ਭਰਨਾ ਪਊਗਾ ਇਹ ਡਾਕੂਮੈਂਟ ਸਾਡੀ ਜਿਹੜੀ ਮੋਹਰੇ ਜਾ ਕੇ ਵੀ ਇਸ ਕੰਮ ਦੇ ਵਿੱਚ ਕਾਫੀ ਸਪੋਰਟ ਕਰੂਗਾ ਸੋ ਇਹ ਡਾਕੂਮੈਂਟ ਇੱਕ ਲੀਗਲ ਡਾਕੂਮੈਂਟ ਹੈ ਜਿਹੜਾ ਅੱਜ ਨਿਊਜਰਸੀ ਤੋਂ ਉੱਠੂਗਾ ਕੱਲ ਨੂੰ ਨਿਊਯਾਰਕ ਪੈਨਸਲ ਅਸੀਂ ਹੋਰ ਸਟੇਟਾਂ ਦੇ ਵਿੱਚ ਵੀ ਇਹ ਮਤਲਬ ਪਾਏ ਹੋਏ ਨੇ ਤੇ ਇਹ ਲੀਗਲ ਡਾਕੂਮੈਂਟ ਜਿਹੜੇ ਨੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਿੱਖਾਂ ਨੂੰ ਇਹਨਾਂ ਦਾ ਇੱਥੇ ਬਹੁਤ ਵੱਡਾ ਫਾਇਦਾ ਹੋਵੇਗਾ ਜੀ। ਬੂਟਾ ਸਿੰਘ ਜੀ ਇੱਕ ਦੂਸਰਾ ਜੀ ਦੂਸਰਾ ਇਸ ਡਾਕੂਮੈਂਟ ਦੇ ਵਿੱਚ ਦੇਖੋ ਪਹਿਲਾ ਜਿਹੜਾ ਨੰਬਰ 2 ਹੈ ਜੀ ਉਹਦੇ ਵਿੱਚ 26 ਉੱਥੇ ਬੜਾ ਕਲੀਅਰ ਹੈ ਵੇਅਰ ਦਾ 10th ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਜੀ ਲੈਫਟ ਦਾ ਵਰਲਡ ਜੀ
indicating to the generation ahead avoid idol worship, बुत पूजा नहीं करनी, एंड रेकोगनाइज द श्री गुरु ग्रंथ साहब जी द प्रिंसिपल स्क्रिप्चर ऑफ सिखिज्म एज द लिविंग एंड 11th गुरु ऑफ द सिख रिलीजन। हुण 11th गुरु ते कईयां नूं एतराज भी आ, पर गुरु मान्यो ग्रंथ असीं रोज जिहड़ा दोहरा पढ़ते हाँ, जी दसां पातशाहियां दी जोत गुरु ग्रंथ साहब है। जी सो इस करके कई देख रहे हैं फेसबुक ते, वो थोड़ा बहुत इधरलियां उधरलियां करते आ, वो उन्होंने मुबारक होवे, पर जो सानू सिखाया गया, जो सानू गुरु साहब एक नेचुरल लॉ दे गए आ, वे मेरे तो बाद कोई भी जरा ह्यूमन बॉडी दे विच गुरु नहीं होगा, अज तो बाद जरा गुरु है सिखा दा गुरु ग्रंथ साहब होगा। जी सो ये जरा सारिया गल्ला इहदे विच इस रेजुलेशन दे विच दर्ज ने। सब तो अहम सवाल जिहड़ा मैनू लगता है कि करना लाजमी बन जाता है, कल्ट वर्ड दी जिहड़ी हैगी है वो वर्ड नू लैके शब्दावली नू लैके कई सारे जिन्ने भी साडे वक् वक् कौम दे मैं कहूँगा कि पैरोकार ने उन्होंने एतराज भी अपना जताया सीगा। खालसा पंथ, खालसे दे नाल पंथ लाउणा या पंथ वर्ड नू यूज़ करना, तुहानू की लगता है कि आ वर्ड यूज़ करना, इहदी वरतों करना साढ़े लिए ठीक है या फिर पंथ तो असी की समझिए? बेसिकली खालसा जिहड़ा एक मतलब गुरु गोबिंद सिंह पातशाह ने साजिया खालसा पंथ, पंथ एक रस्ता मेरे समझण दे मुताबिक जिस जी रस्ते दे उत्ते खालसे ने चलना, पंथ जी सिद्धांतक तौर ते रस्ता हुंदा जो जी मेरी समझ दे मुताबिक है। जी खालसा पंथ खालस जिहड़ा खालसे ने उस रस्ते दे उत्ते चलना जी जिन्हां नीहां दे उत्ते जिन्हां सिद्धांतां दे उत्ते खालसे नूं सजिया गया सगा। जी ठीक है, क्योंकि इस नू लैके भी कई सारी जड़ियां हैगियां वो जी एतराज सामने आए सीगे कि पंथ जिहड़ा होंदा है कि एक फॉर एग्जाम्पल जिवें आर्टिकल 25B कॉन्स्टिट्यूशन ऑफ इंडिया सानू दसदा है कि हिंदुआं दा एक होर सब पार्ट है जो पंथ है वो है खालसा पंथ, जैनिज्म पंथ, बुद्धिज्म पंथ। सो इहदे उत्ते भी काफ़ी सारे एतराज हुए सीगे, पर आई थिंक जिहड़ा पंथ दा वर्ड दा हाँ, सिख एक धर्म है, जी रिलीजियस है, जी वो उहदे उत्ते असीं गल कर सकदे हां। जी मेरे मुताबिक सिद्धांत मुताबिक एक वो रस्ता आ, उस रस्ते जी ते तुरना, जे वो ओके किसी का पंथ कोई भी ला सकता, जे वो जैनिया ने ला लिया उस रस्ते तुरन, जिहो जिहा रस्ता उन्हां दा, ठीक है कि नहीं, जे बिल्कुल बोधियां ने लाया वो अपने रस्ते तुरन, जी जी हिंदुआं ने जी लाया तो अपने रस्ते तुरन। जी सो धर्म साडा जिहड़ा सिख है, सिख रिलीजन है, हाँ सो जिहड़ा खालसा आ वो गुरु गोबिंद सिंह पातशाह ने क्यों साजे, उहदी जरूरत क्यों पई, जी क्योंकि गुरु साहब ने इहनूं कंप्लीट जिहड़ा आ अमृत छका के सिख नूं कंप्लीट राइट सिख बनाया सगा, जी करके कंपलसरी सी जिहड़ा जी हैगा, जिहड़ा अज भी खालसा आ जिहड़ा उही कंप्लीट खालसा पंथ दे विच अपनी हाजरी दे सकदा जिहड़ा पंज ककारी है। जी आई थिंक इस सब तो ज़्यादा इंपॉर्टेंस अगर असी इस मुल्क दे विच करिए, अमेरिका दे विच करिए, तां हुण जद सेंसस होंदा क्योंकि हुण इस बार तां यू नो सेंसस चलिया, लेकिन हुण जिहड़े आउण वाले 10 सालां दे विच सेंसस होंदा, सो एज एन एविडेंस डॉक्यूमेंट बकायदा जिहड़ा हैगा शो कीता जा सकता है, और जिहदे विच असी अपनी एक वक्री सिग्निफिकेंस जिवें गल करदे हां, एक्नॉलेजमेंट की गल करदे हां, रिकग्निशन की गल करदे हां, उत्थे असी एज एन मनोरिटीज जिहड़ा हैगा रीप्रजेंट कर सकदे हां। ये तां जी एक बेबी स्टेप है, एक स्टेट न्यूजर्सी तो शुरू होया, जो तो बाकी स्टेटां पर जाऊगा, फेडरल च जाऊगा, कल कांग्रेस जाऊगा, सेनेट जाऊगा, तो जी एक बहुत बड़ा डॉक्यूमेंट होगा जी, ये जी जिहड़ा सानू आने वाले समय पर सेंसस दे विच जगह दूगा सिखां जी नू, इहदा बहुत वड्डा सानू फायदा होगा। बूटा सिंह जी, हुण वक् वक् होर भी ऑर्गेनाइजेशन उन्हां दे रिप्रेजेंटेटिव्स तुहानूं इस टाइम सुनने हो रहे हैं वक् वक् स्टेटां दे विच, और वह जरूर जाना चाहुंदे होणगे, सो मैं चाहूँगा कि जेकर वो भी अपनी स्टेट दे विच इस अजिहे मते पास कराउण या फिर रेजोल्यूशन जिहड़ा हैगा जरूर रखण, तां उहनां नूं की कुछ करन दी जरूरत हैगी है, क्योंकि काफ़ी लंबे समय तो असी वेखते आ रहे हैं कि तुहानूं एक्सपीरियंस हैगा, क्योंकि सानू जरूरत है होंदी है कि असी आप दे असेंबली मैन, असेंबली वूमेन, या फिर असी आप दे कांग्रेस मैन, कांग्रेस वूमेन, सैनेटर्स नू उहनां दे नाल राबता करना बेहद जरूरी है, और जब असी एक लॉबी क्रिएट करते हैं तो फिर अजिहे मते पास कराउण दे विच असी कामयाब भी हो जाने हैं। देखो ये काम जिहड़ा सारा है लॉबिंग का काम है, इहदे ते बंदा पूरा बहना पैंदा, पूरा राबते च रहना पैंदा, असेंबली मैना ना भी, सैनेटरा ना भी। दूजी गल ये आ वी जिवें न्यू जर्सी विच सिखां दा बहुत वड्डा बोलबाला है, इहदा भी असर है सारियां गल्लां बातां दा, है ना। जी
ਤੇ ਖਾਸ ਕਰਕੇ ਜਿਹਨਾਂ ਸਟੇਟਾਂ ਦੇ ਵਿੱਚ ਸਾਡਾ ਬੋਲਬਾਲਾ, ਮੇਰਾ ਖਿਆਲ ਜਿੱਥੇ ਬੋਲਬਾਲਾ ਨਹੀਂ ਵੀ ਹੈਗਾ, ਹੁਣ ਕਨੈਟੀਕਟ ਸਟੇਟ ਆ, ਉੱਥੇ ਸਵਰਨਜੀਤ ਸਿੰਘ ਹੋਣੀ ਬੜੇ ਬੜੇ ਵੱਡੇ ਕੰਮ ਕਰਵਾ ਲਏ ਨੇ। ਸੋ ਇਹ ਬਹੁਤੀ ਗੱਲ ਇਹ ਆ ਵੀ ਕਮਿਊਨੀਕੇਸ਼ਨ ਰੱਖਣਾ, ਸਾਡਾ ਇਹ ਆ ਵੀ ਅਸੀਂ ਇੱਕ ਕਾਈਂਡ ਆਫ ਮੇਰੇ ਦਫ਼ਤਰ 'ਚੋਂ ਅਸੀਂ ਆਪਣੇ ਸੀਮਿਤ ਸਾਧਨਾਂ ਦੇ ਨਾਲ ਇੱਕ ਲੋਬਿੰਗ ਕਰਦੇ ਹਾਂ, ਅਸੀਂ ਯੂਨਾਈਟਡ ਨੇਸ਼ਨ 'ਚ ਵੀ ਕੰਮ ਕਰਦੇ ਹਾਂ, ਅਸੀਂ ਸਟੇਟਾਂ ਨਾਲ ਵੀ ਕਰਦੇ ਹਾਂ, ਅਸੀਂ ਯੂਐਸ ਕਾਂਗਰਸ ਨਾਲ ਵੀ, ਸਟੇਟ ਡਿਪਾਰਟਮੈਂਟ ਨਾਲ ਵੀ, ਸੈਨੇਟ ਨਾਲ ਵੀ, ਯੂਰਪੀਅਨ ਪਾਰਲੀਮੈਂਟ ਦੇ ਨਾਲ ਵੀ, ਰਿਲੀਜੀਅਸ ਫਰੀਡਮ ਵਾਲਿਆਂ ਦੇ ਨਾਲ ਵੀ, ਜੀ ਜਿੱਥੇ ਜਿੱਥੇ ਕੁਛ ਅਸੀਂ ਉੱਥੇ ਸਾਰੀ ਕਰਦੇ ਹਾਂ। ਸਾਡੇ ਕੋਲ ਸੀਮਿਤ ਸਾਧਨ ਹੈ, ਅਸੀਂ ਕਿਸੇ ਕੋਲ ਕੋਈ ਮਾਇਆ ਨਹੀਂ ਇਕੱਠੀ ਕਰਦੇ ਇਸ ਕੰਮ ਦੀ। ਸੋ ਅਸੀਂ ਜਿੰਨੇ ਕੁ ਸਾਡੇ ਕੋਲ ਸੀਮਿਤ ਸਾਧਨ ਹੈ ਅਸੀਂ ਉਹਦੇ ਮੁਤਾਬਕ ਹੀ ਕੰਮ ਕਰਦੇ ਹਾਂ, ਉਹਦੇ ਵਿੱਚੋਂ ਹੀ ਇਹ ਕੰਮ ਨਿਕਲਿਆ ਸੀ। ਸੋ ਮੈਂ ਫਿਰ ਇੱਥੇ ਇਹੀ ਕਹਿਣਾ ਚਾਹੁੰਦਾ ਕਿਉਂਕਿ ਜਥੇਬੰਦੀਆਂ ਦੇ ਪਲੇਟਫਾਰਮ ਜਿਹੜੇ ਜਥੇਬੰਦੀਆਂ ਇਹ ਕੰਮ ਕਰ ਸਕਦੀਆਂ ਹੋਣੀਆਂ ਮੋਹਰੇ ਜਾ ਕੇ, ਪਿੱਛੇ ਜਿਹੜਾ ਸੰਗਤ ਦਾ ਸਾਥ ਹੋਣਾ, ਗੁਰਦੁਆਰਿਆਂ ਦਾ ਸਾਥ ਹੋਣਾ, ਉਹ ਵੀ ਬਹੁਤ ਵੱਡੀ ਗੱਲ, ਉਹਨਾਂ ਤੋਂ ਬਗੈਰ ਕੋਈ ਕੰਮ ਵੀ ਇਹ ਨੇਪਰੇ ਨਹੀਂ ਚੜ੍ਹਦਾ ਹੁੰਦਾ, ਜੀ ਸੰਗਤ ਤੋਂ ਬਗੈਰ ਇਹ ਸਾਰਾ ਕ੍ਰੈਡਿਟ ਸੰਗਤ ਨੂੰ ਜਾਂਦਾ ਹੁੰਦਾ, ਸਾਡੀ ਜਿਹੜੀ ਸੰਗਤ ਹੈ ਜਰਸੀ ਦੀ, ਇਹ ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਜਿਨ੍ਹਾਂ ਨੇ ਆਪਣੀ ਜਗ੍ਹਾ ਬਣਾਈ ਇਸ ਸਟੇਟ ਦੇ ਵਿੱਚ, ਆਪਣੇ ਚੰਗੇ ਕੰਮ ਕਰਕੇ। ਸੋ ਪੋਲੀਟੀਸ਼ੀਅਨਾਂ ਨਾਲ ਵੀ ਰਾਬਤਾ ਰੱਖਿਆ ਹੋਇਆ, ਆਪਣਾ ਪ੍ਰਭਾਵ ਛੱਡਿਆ ਹੋਇਆ ਉਹਨਾਂ ਦੇ ਉੱਤੇ, ਉਹ ਸਾਰਾ ਇਸ ਚੀਜ਼ ਨੂੰ ਮੂਹਰੇ ਲੈ ਕੇ ਆਇਆ। ਮੈਂ ਇੱਕ ਤਾਂ ਇਹ ਸਵਾਲ ਕਹਾਂ ਬੂਟਾ ਸਿੰਘ ਜੀ, ਇੱਥੇ ਹੋਰ ਬਣਦਾ ਕਿ ਅਜਿਹੇ ਮਤੇ ਪਾਸ ਕਰਾਉਣ ਦੇ ਨਾਲ ਸਾਡਾ ਜਿਹੜਾ ਯੂਥ ਹੈ ਐਡਮਿਨਿਸਟ੍ਰੇਸ਼ਨ ਵਰਕ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰੇ, ਔਰ ਕਈ ਸਾਰੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਕਰ ਵੀ ਰਹੇ ਨੇ, ਪਰ ਇਹ ਕਿੰਨਾ ਕੁ ਸਾਡਾ ਦਰਵਾਜ਼ਾ ਖੋਲਦਾ, ਕਿੰਨਾ ਕੁ ਬੂਹਾ ਖੋਲਦਾ ਕਿ ਇਨ ਫਿਊਚਰ ਅਜਿਹੇ ਮਤੇ ਪਾਸ ਹੁੰਦੇ ਹਨ ਸੋ ਅਸੀਂ ਆਫੀਸ਼ੀਅਲੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਜਾ ਕੇ ਐਡਮਿਨਿਸਟ੍ਰੇਟਰਸ ਵਜੋਂ ਕੰਮ ਕਰ ਸਕੀਏ? ਮੈਂ ਹੁਣ ਤੁਹਾਨੂੰ ਇੱਕ ਸਕਿੰਟ ਵਿੱਚ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ। ਜੀ ਫਰਾਂਸ ਇਹੋ ਜਿਹਾ ਦੇਸ਼ ਹੈ ਜਿੱਥੇ ਪੱਗ ਬੰਨ ਕੇ ਬੱਚੇ ਸਕੂਲ 'ਚ ਨਹੀਂ ਜਾ ਸਕਦੇ, ਜੀ ਜਿੱਥੇ ਪੱਗ ਬੰਨ ਕੇ ਤੁਸੀਂ ਲਾਇਸੈਂਸ ਨਹੀਂ ਲੈ ਸਕਦੇ, ਜਿੱਥੇ ਤੁਸੀਂ ਪੱਗ ਬੰਨ ਕੇ ਕੋਈ ਸਰਕਾਰੀ ਨੌਕਰੀ ਨਹੀਂ ਕਰ ਸਕਦੇ। ਇਸ ਐਤਵਾਰ ਸ਼ਾਮ ਨੂੰ ਰਣਜੀਤ ਸਿੰਘ ਪੇਸ਼ੇ ਤੋਂ ਵਕੀਲ ਨੇ, ਸਾਡੇ ਚੈਨ ਸਿੰਘ ਉਹਨਾਂ ਦੇ ਲੜਕੇ ਨੇ, ਉਹ ਬਬੀਨੀ ਸ਼ਹਿਰ ਪੈਂਦਾ ਬਿਲਕੁਲ ਪੈਰਿਸ ਦੇ ਗੁੱਠ ਦੇ ਵਿੱਚ, ਉੱਥੇ ਦਾ ਡਿਪਟੀ ਮੇਅਰ ਇਲੈਕਟ ਹੋਇਆ, ਜਿਸ ਸ਼ਹਿਰ ਦੇ ਸਕੂਲਾਂ ਦੇ ਵਿੱਚੋਂ ਉਹਨੂੰ ਕੱਢ ਦਿੱਤਾ ਗਿਆ ਸੀ ਵੀ ਤੇਰੇ ਜੂੜਾ ਆ ਪੱਗ ਹੈ, ਇਸ ਵੇਲੇ ਉਹ ਉਸ ਸਕੂਲ ਦਾ ਬੌਸ ਬਣ ਗਿਆ। ਸੋ ਮੇਰੇ ਕਹਿਣ ਤੋਂ ਭਾਵ ਆ ਜਿੰਨੀ ਦੇਰ ਸਾਡੇ ਬੱਚੇ ਨੇ, ਅੱਜ ਉਹ ਡਿਪਟੀ ਮੇਅਰ ਇਲੈਕਟ ਹੋਇਆ, ਕੱਲ ਆਮ ਸ਼ੋਰ ਕਿ ਉਹ ਮੈਂਬਰ ਪਾਰਲੀਮੈਂਟ ਜਾਊਗਾ ਤੇ ਜਿਹੜੀਆਂ ਸਾਡੇ ਤੇ ਪਾਬੰਦੀਆਂ ਲੱਗੀਆਂ ਸਾਡੇ ਜੂੜੇ ਦੇ ਉੱਤੇ, ਸਾਡੀ ਪੱਗ ਦੇ ਉੱਤੇ, ਉਹ ਜਾ ਕੇ ਸਾਡਾ ਫਰਾਂਸੀਸੀਆਂ ਦੇ ਨਾਲ ਕੀ ਰਿਸ਼ਤਾ ਆ ਸਿੱਖਾਂ ਦਾ, ਤੇ ਇਹ ਗੱਲਾਂ ਜਿਹੜੀਆਂ ਉਹ ਤਾਂ ਹੀ ਉੱਠਣਗੀਆਂ ਜਿੰਨੀ ਦੇਰ ਸਾਡੇ ਬੱਚੇ ਜਾ ਕੇ ਸਿਸਟਮ ਦੇ ਵਿੱਚ ਨਹੀਂ ਖੜਦੇ। ਸੋ ਮੇਰਾ ਖਿਆਲ ਆ ਤੁਸੀਂ ਆਉਣ ਵਾਲੇ 5-7 ਸਾਲ 'ਚ ਦੇਖੋਗੇ, ਹੁਣ ਦੇਖੋ ਸਟੇਟ ਨਿਊ ਜਰਸੀ ਦੇ ਵਿੱਚ ਸਾਡੇ ਅਟਾਰਨੀ ਜਨਰਲ ਸਿੱਖ ਨੇ, ਸਰ ਗੁਰਵੀਰ ਸਿੰਘ, ਰਵਿੰਦਰ ਭੁੱਲਾ ਜੀ, ਫਿਰ ਮੇਰੀ ਆਪਣੀ ਕਾਉਂਟੀ ਦੇ ਸਰਦਾਰ ਬਲਵੀਰ ਸਿੰਘ ਫ੍ਰੀ ਹੋਲਡਰ ਨੇ, ਜਿਨ੍ਹਾਂ ਦਾ ਇਹਦੇ ਵਿੱਚ ਜ਼ਿਕਰ ਆ, ਤੁਸੀਂ ਪੜ੍ਹਿਓ, ਅਸੀਂ ਸਟੇਟ ਨੂੰ ਜ਼ਿਕਰ ਕੀਤਾ ਕਿ ਸਿੱਖਾਂ ਦੀ ਕੰਟਰੀਬਿਊਸ਼ਨ ਸਟੇਟ ਦੇ ਵਿੱਚ ਕੀ ਆ, ਰਾਈਟ, ਇੰਡੀਵਿਜੁਅਲ ਸਿੱਖਾਂ ਦੀ ਕੀ ਆ, ਜੁਆਇੰਟਲੀ ਸਿੱਖਾਂ ਦੀ ਕੀ ਆ। ਸੋ ਅਸੀਂ ਇਹ ਸਾਰਾ ਮੈਂਸ਼ਨ ਕੀਤਾ ਸੀਗਾ, ਉਹਨਾਂ ਦੇ ਨਾਮ ਵੀ ਮੈਂਸ਼ਨ ਕੀਤੇ ਹੋਏ ਨੇ ਜਿਹੜਾ ਤੁਹਾਡੇ ਕੋਲ ਇਹ ਰੈਜੂਲੇਸ਼ਨ ਹੈ। ਬਿਲਕੁਲ, ਮਿਹਰਬਾਨੀ ਤੁਹਾਡੀ ਬੂਟਾ ਸਿੰਘ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੇ ਕੋਈ ਅਪੀਲ, ਕੋਈ ਸੁਨੇਹਾ? ਮੇਰੀ ਤਾਂ ਬੇਨਤੀ ਇਹੀ ਆ ਕਿ ਆਪਣੇ ਬੱਚਿਆਂ ਨੂੰ ਇੱਥੇ ਤੁਸੀਂ ਜੇ ਲਾਅ ਦੇ ਵਿੱਚ ਜਾ ਸਕਦੇ ਨੇ ਬੱਚੇ ਤਾਂ ਲਾਅ 'ਚ ਕੱਲੋ। ਦੇਖੋ ਯਹੂਦੀ ਬੜੀ ਛੋਟੀ ਕੌਮ ਸੀਗੀ, ਗਿਣਤੀ 'ਚ ਸਾਡੇ ਨੂੰ ਬੜੇ ਘੱਟ ਨੇ, ਉਹਨਾਂ ਨੇ ਆਪਣੇ ਬੱਚੇ ਵਕੀਲ ਬਣਾਏ, ਸਿਸਟਮ 'ਚ ਵਾੜੇ, ਇੱਥੇ ਦੇ ਜਿਹੜੇ ਕਾਂਗਰਸਮੈਨ ਨੇ ਉਹ। ਸੋ ਆਪਾਂ ਆਪਣੇ ਬੱਚਿਆਂ ਨੂੰ ਜੇ ਲਾਅ 'ਚ ਭੇਜ ਕੇ ਇਹਨਾਂ ਨੂੰ ਆਪਾਂ ਸਿਸਟਮ 'ਚ ਵਾੜੀਏ, ਆਪਾਂ ਬਹੁਤ ਛੋਟੀ ਕਮਿਊਨਿਟੀ ਹਾਂ, ਕਿਉਂਕਿ ਸਾਡੀ ਜਿਹੜੀ ਨਵੇਕਲੀ ਪਛਾਣ ਹੈ, ਸਾਡੀ ਸਾਨੂੰ ਬਹੁਤ ਲੋੜ ਹੈ ਕਿ ਅਸੀਂ ਸਿਸਟਮ ਦੇ ਵਿੱਚ ਜਾਈਏ ਤਾਂ ਕਿ ਸਾਨੂੰ ਦੁਬਾਰਾ ਆਪਣੀ ਆਈਡੈਂਟੀ ਵਾਰ ਵਾਰ ਲੋਕਾਂ ਨੂੰ ਦੱਸਣੀ ਨਾ ਪਵੇ। ਜਦੋਂ ਸਾਡੇ ਬੱਚੇ ਸਿਸਟਮ 'ਚ ਚਲ ਜਾਣਗੇ, ਮੈਂ ਤੁਹਾਨੂੰ ਯਕੀਨ ਨਾਲ ਦੱਸਦਾ ਕਿ ਹੁਣ ਸਾਡੇ ਅਟਾਰਨੀ ਜਨਰਲ ਗੁਰਵੀਰ ਸਿੰਘ ਗਰੇਵਾਲ ਨੇ, ਮੈਂ ਮੇਰੇ ਕੋਲ ਸਕੂ ਮੇਰਾ ਜਿਹੋ ਜਿਹਾ ਬਿਜ਼ਨਸ ਹੈ, ਮੇਰੇ ਕੋਲ ਸਕੂਲਾਂ ਦਾ ਥੋੜ੍ਹਾ ਕੰਟਰੈਕਟ ਹੈ ਸਟੇਟ ਦਾ, ਅਤੇ ਮੈਂ ਜਦੋਂ ਜਾਂਦਾ ਸੀ ਛੋਟੇ ਛੋਟੇ ਵੇਖ ਕੇ ਹੈਰਾਨ ਭੈਭੀਤ ਹੋ ਜਾਂਦੇ ਸੀ। ਹੁਣ ਜਿਸ ਜਿਸ ਦਿਨ ਦੇ ਅਟਾਰਨੀ ਜਨਰਲ ਬਣੇ ਨੇ, ਉਹਨਾਂ ਦੀਆਂ ਉਹਨਾਂ ਨੂੰ ਪਤਾ ਲੱਗ ਗਿਆ ਬਈ ਇਹ ਸਿੱਖ ਕੌਣ ਨੇ, ਸੋ ਉਹਨਾਂ ਨੂੰ ਹੁਣ ਕੋਈ ਫੀਅਰ ਨਹੀਂ ਹੈਗਾ ਕੋਈ ਇੱਦਾਂ ਦਾ। ਸੋ ਇਹਨਾਂ ਦੇ ਅਟਾਰਨੀ ਜਨਰਲ ਬਣਨ ਦੇ ਨਾਲ ਸਾਡੀ ਨਿਊ ਜਰਸੀ ਸਟੇਟ ਦੇ ਜਿਹੜੇ ਛੋਟੇ ਛੋਟੇ ਬੱਚੇ ਆ ਸਕੂਲਾਂ ਦੇ, ਉਹਨਾਂ ਨੂੰ ਵੀ ਪਤਾ ਲੱਗ ਗਿਆ। ਸੋ ਇਸ ਤਰ੍ਹਾਂ ਦੀ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਸਿਸਟਮ ਦੇ ਨਾਲ ਟਾਈ ਅਪ ਕਰਕੇ ਜ਼ਰੂਰ ਰੱਖੀਏ। ਠੀਕ ਹੈ, ਅਸੀਂ ਇੰਜੀਨੀਅਰ ਵੀ ਬਣਨਾ, ਅਸੀਂ ਡਾਕਟਰ ਵੀ ਬਣਨਾ, ਤੇ ਖਾਸ ਕਰਕੇ ਗਰਮੀਆਂ ਨੂੰ ਮੈਂ ਸਾਰਿਆਂ ਦੇ ਲਿੰਕ ਹੁੰਦੇ ਆ ਕਾਂਗਰਸਮੈਨਾਂ ਦੇ ਦਫ਼ਤਰਾਂ 'ਚ ਵੀ, ਸੈਨੇਟਰਾਂ ਦੇ ਵੀ, ਆਪਾਂ ਬੱਚਿਆਂ ਦਾ ਇੰਟਰਸਟ ਬਣਾਈਏ, ਉਹਨਾਂ ਨੂੰ ਇੰਟਰਨਸ਼ਿਪ ਕਰਾਈਏ ਗਰਮੀਆਂ 'ਚ, ਕਿਸੇ ਸੈਂਟਰ ਨਾ ਛੱਡੀਏ, ਕਿਸੇ ਕਾਂਗਰਸਮੈਨ ਨਾ ਛੱਡੀਏ, ਇਹ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ। ਆਈ ਥਿੰਕ ਦੈਟਸ ਅ ਗੁੱਡ ਸੁਜੈਸ਼ਨ। ਔਰ ਇੱਕ ਬਹੁਤ ਵੱਡਾ ਮਸਲਾ ਹੋਰ ਵੀ ਸਕੂਲਾਂ ਦੇ ਵਿੱਚ, ਜਿਵੇਂ ਤੁਸੀਂ ਜ਼ਿਕਰ ਕੀਤਾ ਬੁਲਿੰਗ ਦਾ ਜਿਹੜਾ ਮਸਲਾ ਹੈਗਾ, ਸਾਨੂੰ ਬਹੁਤ ਵੱਡੇ ਪੱਧਰ 'ਤੇ ਵੇਖਣਾ ਪੈਂਦਾ, ਕਿਉਂਕਿ ਸਕੂਲਾਂ ਦੇ ਵਿੱਚ ਜਿੱਥੇ
ਬੁਲਿੰਗ ਹੁੰਦੀ ਹੈ ਕਿਉਂਕਿ ਅਜੇ ਤੱਕ ਹੋਰ ਵੱਖ-ਵੱਖ ਕਮਿਊਨਿਟੀਜ਼ ਨੂੰ ਨਹੀਂ ਪਤਾ ਕਿ ਇਹ ਦਸਤਾਰ ਕਿਉਂ ਬੰਨੀ ਜਾਂਦੀ ਹੈ, ਫਿਰ ਸਿਰ ਤੇ ਜੂੜਾ ਕਿਉਂ ਹੈਗਾ ਔਰ ਬੱਚਿਆਂ ਨੂੰ ਇਹਦਾ ਵੀ ਖਾਮਿਆਜ਼ਾ ਕਦੀ ਕਵਾਰ ਸਕੂਲਾਂ ਦੇ ਵਿੱਚ ਵੀ ਭੁਗਤਣਾ ਪੈਂਦਾ। ਆਈ ਥਿੰਕ ਅਜਿਹੇ ਮਤੇ ਪਾਸ ਹੋਣਗੇ ਜਦ ਸਟੇਟ ਅਸੈਂਬਲੀ ਹੋਵੇ, ਭਾਵੇਂ ਅਸੀਂ ਕਾਂਗਰਸ ਦੇ ਵਿੱਚ ਇਸ ਮਤੇ ਨੂੰ ਪਾਸ ਕਰਾਈਏ। ਸੋ ਆਈ ਥਿੰਕ ਜਦ ਫੈਡਰਲ ਵੱਲੋਂ ਵੀ ਬਕਾਇਦਾ ਅਜਿਹੇ ਮਤੇ ਪਾਸ ਕੀਤੇ ਜਾਣਗੇ ਜਾਂ ਸਾਹਮਣੇ ਆਉਣਗੇ ਜਾਂ ਫਿਰ ਤਜਵੀਜ਼ ਰੱਖੀ ਜਾਏਗੀ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਬੁਲਿੰਗ ਹੈਗੀ ਆ ਸਕੂਲਾਂ ਦੇ ਵਿੱਚ ਉਹਦੇ ਉੱਤੇ ਵੀ ਲਗਾਮ ਜਿਹੜੀ ਹੈਗੀ ਆ ਲਗਾਈ ਜਾ ਸਕਦੀ ਹੈ, ਕਿਉਂਕਿ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਉਹਦਾ ਜਿਹੜਾ ਹੈਗਾ ਇਸ ਟਾਈਮ ਮਸਲਾ ਵੇਖਣ ਨੂੰ ਮਿਲਦਾ। ਔਰ ਬਹੁਤ ਸਾਰੇ ਸਟੇਟਾਂ ਦੇ ਵਿੱਚ, ਕਈ ਸਾਰੀ ਸਟੇਟਾਂ ਦੇ ਵਿੱਚ ਬਕਾਇਦਾ ਜਦ ਅਸੀਂ ਜਾਂਦੇ ਹਾਂ, ਟਰੈਵਲ ਵੀ ਕਰਦੇ ਹਾਂ, ਸੋ ਸਾਨੂੰ ਇਹ ਜ਼ਰੂਰ ਕਿਹਾ ਜਾਂਦਾ ਕਿ ਇਸ ਦੇ ਉੱਤੇ ਜਿਹੜਾ ਹੈਗਾ ਜ਼ਰੂਰ ਅਸੀਂ ਨਜ਼ਰ ਪਾਈਏ। ਪਰ ਆ ਤਾਂ ਹੀ ਹੋ ਸਕਦਾ ਕਿ ਜਦ ਆਪ ਦੀ ਅਸੀਂ ਲੌਬੀ ਕਰਾਂਗੇ ਸਟੇਟ ਦੇ ਵਿੱਚ, ਜਿਸ ਡਿਸਟ੍ਰਿਕਟ ਦੇ ਵਿੱਚ ਅਸੀਂ ਰਹਿੰਦੇ ਹਾਂ, ਅੱਜ ਤੁਸੀਂ ਅਮਰੀਕਾ ਦੇ ਕਿਸੇ ਵੀ ਸਟੇਟ ਦੇ ਵਿੱਚ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ, ਤਾਂ ਜਿਵੇਂ ਸਾਨੂੰ ਕੀ ਸਬਕ ਲੈਣ ਦੀ ਲੋੜ ਹੈ। ਠੀਕ ਹੈ, ਅੱਜ ਅਸੀਂ ਕਈ ਸਾਰੇ ਮਤੇ ਪਾਸ ਕਰਾਉਂਦੇ ਹਾਂ, ਪਰ ਉਹਨਾਂ ਮਤਿਆਂ ਦੇ ਵਿੱਚ ਖਾਸ ਸਾਨੂੰ ਕੀ ਰੱਖਣ ਦੀ ਲੋੜ ਹੈ ਕਿ ਜਦ ਸਕੂਲਾਂ ਦੇ ਵਿੱਚ ਬੱਚਿਆਂ ਦੇ ਤੱਕ ਇਸ ਗੱਲ ਦੀ ਇੰਪੋਰਟੈਂਸ ਜਾਏਗੀ, ਉਹਨਾਂ ਨੂੰ ਪਤਾ ਚੱਲੇਗਾ, ਅਸੀਂ ਇਸ ਗੱਲ ਦੇ ਉੱਤੇ ਜ਼ਰੂਰ ਐਮਫਸਾਈਜ਼ ਕਰੀਏ ਕਿ ਦੱਸੀਏ ਕਿ ਦਸਤਾਰ ਕਿਉਂ ਬੰਨੀ ਜਾਂਦੀ ਹੈ। ਬਕਾਇਦਾ ਕਈ ਸਾਰੇ ਸਕੂਲਾਂ ਦੇ ਵਿੱਚ ਹੁਣ ਪੰਜਾਬੀ ਦੇ ਵਿੱਚ ਜਿਹੜਾ ਹੈਗਾ ਇੰਗਲਿਸ਼ ਟ੍ਰਾਂਸਲੇਸ਼ਨ ਕਰਕੇ ਬਕਾਇਦਾ ਦੱਸਿਆ ਜਾਂਦਾ ਕਿ ਹੂ ਆਰ ਸਿਕਸ, ਵਾਈ ਦੇ ਟਾਈ ਪਟਕਾ ਇਫ ਦੇ ਆਰ ਦੈਟ ਏਜ, ਵਾਈ ਦੇ ਡਾਈ ਟਰਬਨ। ਸੋ ਇਹ ਵੀ ਮੈਨੂੰ ਲੱਗਦਾ ਕਿ ਆਪਣੇ ਆਪ 'ਚ ਇੱਕ ਬਹੁਤ ਵੱਡੀ ਜਿੱਤ ਹੈਗੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਨਿਊ ਜਰਸੀ ਦੇ ਵਿੱਚ ਅਜਿਹਾ ਹੋਇਆ ਤਾਂ ਵੱਖ ਵੱਖ ਸਟੇਟਾਂ ਦੇ ਸਕੂਲਾਂ ਦੇ ਵਿੱਚ ਵੀ ਹੋ ਸਕਦਾ। ਮਿਹਰਬਾਨੀ ਤੁਹਾਡੀ ਬੂਟਾ ਸਿੰਘ ਖੜੋਆ ਜੀ ਸਾਡੇ ਨਾਲ ਜੁੜੇ, ਔਰ ਤਮਾਮ ਇਸ ਰੈਜ਼ੋਲਿਊਸ਼ਨ ਨੰਬਰ 118 ਉੱਤੇ ਤੁਸੀਂ ਸਾਨੂੰ ਨਜ਼ਰ। ਮੈਂ ਜਾਣ ਤੋਂ ਪਹਿਲਾਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹਦੇ ਵਿੱਚ ਸਿੱਖ ਡਿਸਕ੍ਰਿਮੀਨੇਸ਼ਨ ਦੀ ਗੱਲ ਵੀ ਕੀਤੀ ਗਈ ਆ, ਤੁਸੀਂ ਇਹਨੂੰ ਅਜੇ ਲੰਬਾ ਚੌੜਾ ਹੈ ਨਾ, ਸਾਰੀ ਗੱਲ ਨਹੀਂ ਆਪਾਂ ਕਰ ਸਕਦੇ। ਜੀ, ਇਸ ਮਤੇ ਦੇ ਵਿੱਚ ਸਿੱਖ ਡਿਸਕ੍ਰਿਮੀਨੇਸ਼ਨ ਦੀ ਵੀ ਗੱਲ ਕੀਤੀ ਗਈ, ਜਿੱਥੋਂ ਤੱਕ ਤੁਸੀਂ ਬੋਲਣ ਕੀਤੀ ਆ, ਉਹ ਤਾਂ ਸਾਡੇ ਅਟਾਰਨੀ ਜਨਰਲ ਸਾਹਿਬ ਨਾਲ ਵੀ ਹੋਈ, ਨਾਲੇ ਉਹ ਲਾਅ ਇਨਫੋਰਸਮੈਂਟ ਦੇ ਹੈੱਡ ਨੇ ਨਿਊ ਜਰਸੀ ਦੇ। ਪਰ ਜੇ ਸਾਡੇ ਬੱਚੇ ਸਿਸਟਮ ਦੇ ਵਿੱਚ ਹੋਣਗੇ ਤੇ ਸਾਨੂੰ ਲੋਕਾਂ ਨੂੰ ਸਮਝਾਉਣਾ ਸੌਖਾ ਹੋਊਗਾ, ਜੇ ਅਸੀਂ ਸਿਸਟਮ ਛੋਵਾਂਗੇ ਸਾਨੂੰ ਇਨਫੋਰਸ ਕਰਨਾ ਸੌਖਾ ਹੋਊਗਾ। ਸੋ ਮੈਂ ਇਹੀ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਆਪਾਂ ਸਿਸਟਮ ਦੇ ਵਿੱਚ ਭੇਜੀਏ, ਕੋਈ ਸਾਡਾ ਬੱਚਾ FBI 'ਚ ਜਾਵੇ, ਕੋਈ ਇਮੀਗ੍ਰੇਸ਼ਨ 'ਚ ਜਾਵੇ, ਕੋਈ ਬੱਚਾ ਸਾਡਾ ਵਕੀਲ ਬਣੇ। ਸੋ ਇਧਰਲੇ ਪਾਸੇ ਵੀ ਆਪਾਂ ਜ਼ਿਆਦਾ ਧਿਆਨ ਦੇਈਏ। ਬਿਲਕੁਲ, ਮਿਹਰਬਾਨੀ ਤੁਹਾਡੀ ਬੂਟਾ ਸਿੰਘ ਰੋਜੀ, ਤੁਸੀਂ ਸਾਡੇ ਨਾਲ ਜੁੜੇ, ਔਰ ਤਮਾਮ ਸਵਾਲਾਂ ਦੇ ਉੱਤੇ ਤੁਸੀਂ ਆਪਣੇ ਜਵਾਬ ਵੀ ਜਿਹੜੇ ਇਸ ਮਤੇ ਨੂੰ ਲੈ ਕੇ ਦਿੱਤੇ।